जे कैप्टन आवाज मारदा तां उथे चले जाने हां। सानू शर्म आउणी चाहीदी है, इन्हां दा खेड़ा छड़ दो। जे तुसी पंजाब नूं बचाउणा चाहुंदे हो, जे किसानी नूं बचाउणा चाहुंदे हो, जे मजदूरी नूं बचाउणा चाहुंदे हो, तां इन्हां जिहड़ी राजनीतिक पार्टियां ने तुहानू खेड़ा छड़ना होगा। तुसी इत्थे किसानां दा साथ दिओ। जिस तरह गुरमुख प्यारे हुण सानू पंजाब नूं लोड़ है बदलाव दी। फिर जदों बदलाव दी गल आ जांदी है, मैं पुछना चाहुंदा कि ये कानून रद्द हो जाण बदला आ जाएगा? नहीं। जे कानून रद्द हो जाते ने गुरमुख, असी खुशी खुशी घरां नूं आवांगे, भंगड़े पावांगे, खुशियां मनावांगे। मनाउणियां भी चाहीदियां ने, क्योंकि तीन काले कानून रद्द कराउण वास्ते साडा संघर्ष दिल्ली दीआं बरूहां ते चल रहा है। मनावांगे भी खुशी, पर मैं पंजाब दे लोकां नूं पुछना चाहुंदा, जे इह कानून रद्द हो गए, एक दो महीनों बाद फिर उस सरकार ने, भारत की सरकार ने कोई काला कानून एदू बड़ा लिया, तो फिर की करोगे तुसी? फिर उत्थे जाओगे, फिर रोते फिरोंगे, साडे बजुर्ग फिर रुलणगे, साडियां भैणां फिर उत्थे रुलणगियां सड़कां दे उत्ते। जे बदलाव लियाउणा है, सानू पंजाब की सियासत बदलनी पैनी है, सानू सरकारां बदलनियां पैनियां है। मैं पुछना चाहुंदा किसानां नूं, जिहड़े कहिंदे असीं चोणां नहीं लड़नियां, मैनूं इउं दसो, जे एक भारत दा अनपढ़ प्रधानमंत्री बन सकदा, जिहनूं कोई गुरमुख कोई डिग्री नहीं, कोई उह कालज दे विच नहीं पढ़िया, एक अनपढ़ चाह बेचण वाला है प्रधानमंत्री बन सकदा है, फिर साडे वर्गे जिहड़े योधे ने गुरनाम सिंह चंडूनी वर्गे क्यों नहीं बन सकदे? जे एक सप बनने वाला जोगी प्रधान मुख्यमंत्री बन सकता है, फिर लखे सधाणे वर्गे मुख्यमंत्री क्यों नहीं बन सकते? और जे एक अनपढ़ मुहम्मद सदीक वर्गा एमपी बन के पार्लीमेंट दे विच जिहनूं कुछ आउंदा नहीं जांदा नहीं, चुप करके सौं के मुड़े आउंदा है, वह बन सकता, फिर आ साडे जिहड़े नौजवान खड़े इन्हां विच की कमियां ने, यह नहीं बन सकते? ओ एक आ गीतकार जिहड़ा हंसराज हंस है, जिहनूं कुछ नहीं ऊड़ा आड़ा नहीं आउंदा, ओ कहिंदा लोक मैनूं गालां कढ़ी जांदे ने, हसी जांदा चुप करके, लोकां दीआं गालां सुणन वास्ते उहनूं बनाता, उहदे नाल चंगे साडे नौजवान किसान ने। इस करके भरावो, तुहाडे विच गुण ने प्रधानमंत्री बनण दे, मुख्यमंत्री बनण दे, तुसीं सरकारां बदल दिओ, सियासत बदलो, फिर गल बननी है। सियासत ही बदला करके बदला नहीं आना, बदला आना है। असी किसानां दी सरकार लियाईए, असी मजदूरां दी सरकार लियाईए, जिहड़े किसानां दी गल करन, दबे कुचड़े लोकां दी गल करन, इहो जे साफ अक्स वाले सानू उम्मीदवार चाहीदे ने। अज किसानी मोर्चा कहिंदा असी सियासी चोणां नहीं लड़नियां, असी कहने लड़ो, मोर्चा भी चलता रहे, समय की मंग है, होर सरकार आ लोग किधर जाण, फिर बादल कनी जाणगे, फिर ये कैप्टन कनी जाणगे, फिर होरां कनी जाणगे, जो तुसी कोई सामने इन्हां नूं शीशा नहीं दिसदा। फिर इस करके सानू बदलाव चाहीदा सियासत दे विच। साडे बब्बर शेर ने जिहड़े हरियाणे दे गुरनाम सिंह चंडूनी, जिन्हां दी सोच बहुत चढ़दी कला दे विच है, कि सियासत होनी चाहीदी है, साडे उम्मीदवार खड़े होने चाहीदे ने चंगे अक्स वाले, साडे वीर लखा सधाणा होनी बैठे ने, होर भी कई चंगे अक्स वाले ने जिन्हां नूं तुसीं वोटां पा के पंजाब दी नुमाइंदगी दे सकदे हो, इन्हां नूं इह पंजाब दी नुमाइंदगी दिओ। जे तुसीं भला चाहुंदे हो, भला फिर ही होना, गुरमुखो नहीं इत्थे भला नहीं होना। सानू आर पार की लड़ाई चाहिए, 10 महीने हो गए गुरमुख, ये दिल्ली दियां सरकारां दे उत्ते उत्थे बैठिया नूं मूहे मूहरे कोई टच तो मस नहीं हो सकती। जे मुजफ्फरनगर दे विच कट्ठ होया लखां दा, उहदे नाल पूरे किसानां दे विच, पूरे भारत दे लोकां दे विच हौसला वध गया है कि असीं मोर्चा जित्तांगे, ते जित्तना हैगा, जित्त के ही आवांगे। जिहड़ा करनाल दे विच मोर्चा लाया चंडूनी साहब ने, 4-5 दिनां दे विच फतेह करता, खट्टड़ दी धौण ते गोडा रख के, जे हुण बई इह मोर्चा तुसीं छेती हल कराउणा चाहुंदे हो, मेथों गरंटी लिख के लै लो,
ਇਹ ਮੋਰਚਾ ਅਸੀਂ 10 ਦਿਨਾਂ ਦੇ ਵਿੱਚ ਹੱਲ ਕਰ ਦਿਆਂਗੇ ਪਰ ਸਾਨੂੰ ਮੋਦੀ ਦੀ ਕੰਡੀ ਫੜਨੀ ਪੈਣੀ ਹੈ ਸਾਨੂੰ ਦਿੱਲੀ ਜਾਣਾ ਪੈਣਾ ਹੈ ਇਹ ਹੁਣ ਤੁਹਾਡੇ ਤੇ ਡਿਪੈਂਡ ਕਰਦਾ ਹੈ ਸੰਯੁਕਤ ਮੋਰਚੇ ਤੇ ਡਿਪੈਂਡ ਕਰਦਾ ਹੈ ਚਾਹੇ 10 ਮਹੀਨੇ ਤੇ ਹੋਰ ਬਟਾ ਲਓ ਚਾਹੇ ਇਹ ਮੋਰਚਾ 10 ਦਿਨਾਂ ਦੇ ਵਿੱਚ ਹੱਲ ਕਰਾ ਲਓ ਇਹ ਹੁਣ ਤੁਹਾਡੇ ਤੇ ਗੱਲ ਡਿਪੈਂਡ ਕਰਦੀ ਹੈ ਅਸੀਂ ਤਿਆਰ ਪ੍ਰਤਿਆਰ ਹਾਂ ਨਿਹੰਗ ਸਿੰਘ ਜਥੇਬੰਦੀਆਂ ਘੋੜਿਆਂ ਤੇ ਸਵਾਰ ਹੋ ਕੇ ਅਸੀਂ ਮੂਹਰੇ ਤੁਰਾਂਗੇ ਮੋਦੀ ਦੀ ਕੋਠੀ ਘੇਰਨ ਵਾਸਤੇ ਫਿਰ ਦੇਖਦੇ ਹਾਂ ਕਿਹੜਾ ਉੱਥੇ ਬੈਰੀਕੇਡ ਅੜਦਾ ਇਸ ਕਰਕੇ ਲੋਕਾਂ ਦੇ ਵਿੱਚ ਜੋਸ਼ ਹੈ ਤੁਰੋ ਦਿੱਲੀ ਦੀ ਕਾਲ ਦਿਓ ਮੋਰਚਾ ਫਤਿਹ ਕਰੋ ਫਿਰ ਉਸ ਤੋਂ ਬਾਅਦ ਅਸੀਂ ਹੋਰ ਵੀ ਕਾਰਜ ਕਰਨੇ ਨੇ ਇਕੱਲੇ ਇੱਥੇ ਨਹੀਂ ਕਿ ਅਸੀਂ ਇਹ ਮੋਰਚਾ ਜਿਹੜਾ ਹੈ ਜਿੱਤ ਕੇ ਬਸ ਚੁੱਪ ਕਰਕੇ ਘਰਾਂ ਦੇ ਵਿੱਚ ਬਹਿ ਜਾਂਗੇ ਨਹੀਂ ਇਹ ਲੜਾਈ ਹੋਰ ਤੇਜ਼ ਕਰਾਂਗੇ ਇਹ ਲੜਾਈ ਅਸੀਂ ਉਦੋਂ ਤੱਕ ਕਰਾਂਗੇ ਜਦੋਂ ਤੱਕ ਸਾਡੇ ਲੋਕਾਂ ਦੇ ਹੱਕ ਸਾਨੂੰ ਨਹੀਂ ਮਿਲ ਜਾਂਦੇ ਗੁਰਮੁਖ ਮੈਂ ਜਾਂਦਾ ਜਾਂਦਾ ਇੱਕ ਹੋਰ ਗੱਲ ਕਰਦਿਆਂ ਬੇਅਦਬੀ ਸੰਬੰਧੀ ਕਿ ਜੋ ਲੋਕ ਡੇਰੇ ਵਾਲੇ ਸਾਡੇ ਤਖਤਾਂ ਦੇ ਉੱਤੇ ਜਾ ਕੇ ਸਾਡੇ ਗੁਰੂ ਘਰਾਂ ਦੇ ਵਿੱਚ ਜਾ ਕੇ ਬੇਅਦਬੀਆਂ ਕਰ ਰਹੇ ਨੇ ਇਹ ਮਤ ਸੋਚਣਾ ਕਿ ਸਿੱਖ ਕੌਮ ਸੁੱਤੀ ਪਈ ਹੈ ਜਿਹੜੇ ਤਖਤਾਂ ਦੇ ਉੱਤੇ ਕਾਬਜ ਹੋਏ ਲੋਕ ਨੇ ਚਾਹੇ ਸ਼੍ਰੋਮਣੀ ਕਮੇਟੀ ਹੈ ਉਹ ਵੀ ਬਾਦਲ ਦੀ ਹੈ ਜਿਹੜੇ ਜਥੇਦਾਰ ਨੇ ਉਹ ਵੀ ਬਾਦਲ ਦੇ ਨੇ ਸਾਰਾ ਕੁਛ ਬਾਦਲ ਦਾ ਹੀ ਇਹ ਉੱਤੇ ਪੰਜਾਬ ਦੇ ਉੱਤੇ ਗੱਲਬਾਤ ਛੱਟਿਆ ਹੋਇਆ ਹੈ ਸਾਨੂੰ ਮੁਕਤ ਕਰਾਉਣ ਦੀ ਪੰਜਾਬ ਲੋੜ ਹੈ ਕਾਂਗਰਸ ਤੋਂ ਬਾਦਲ ਤੋਂ ਆਪ ਤੋਂ ਅਤੇ ਸ਼੍ਰੋਮਣੀ ਕਮੇਟੀ ਵੀ ਉਹਨਾਂ ਤੋਂ ਮੁਕਤ ਕਰਾਉਣ ਦੀ ਲੋੜ ਹੈ ਤੁਸੀਂ ਸਾਥ ਦਿਓ ਅਸੀਂ ਮੁਕਤ ਕਰਾ ਕੇ ਛੱਡਾਂਗੇ ਅਤੇ ਮੈਂ ਜਿਹੜੇ ਸਾਡੇ ਦੁਸ਼ਟ ਲੋਕ ਸਾਡੇ ਤਖਤਾਂ ਦੇ ਉੱਤੇ ਆ ਕੇ ਬੇਅਦਬੀਆਂ ਕਰਦੇ ਨੇ ਉਹਨਾਂ ਨੂੰ ਚੈਲੰਜ ਕਰਨਾ ਚਾਹੁੰਦਾ ਤੇ ਨੌਜਵਾਨਾਂ ਨੂੰ ਇਹ ਕਹਿਣਾ ਚਾਹੁੰਦਾ ਹੈ ਜਦੋਂ ਸਾਡੇ ਬਾਪੂ ਦੀ ਪੱਗ ਨੂੰ ਹੱਥ ਪੈ ਜਾਵੇ ਸਾਡੇ ਤਖਤਾਂ ਦੇ ਉੱਤੇ ਆ ਕੇ ਉਹ ਬੇਅਦਬੀਆਂ ਕਰ ਦੇਣ ਫਿਰ ਬਖਸ਼ਿਆ ਨਾ ਕਰੋ ਭਰਾਵੋ ਉਹਦਾ ਸਿਰ ਕੱਦੂ ਵਾਂਗੂ ਲਾ ਕੇ ਛੱਡ ਦਿਆ ਕਰੋ ਅਸੀਂ ਤੁਹਾਡੇ ਨਾਲ ਹੈ ਜਿਹੜਾ ਉੱਥੋਂ ਬੰਦਾ ਚਲਿਆ ਗਿਆ ਸੁੱਕਾ ਕਿਵੇਂ ਚਲਿਆ ਗਿਆ ਸ਼੍ਰੋਮਣੀ ਕਮੇਟੀ ਦੀ ਇਹ ਗਲਤੀ ਹੈ ਉੱਥੋਂ ਦੇ ਜਥੇਦਾਰ ਕਹਿੰਦੇ ਨੇ ਸਾਡੇ ਉੱਤੇ ਕਤਲ ਦਾ ਕੇਸ ਪੈ ਜੂਗਾ ਕੇਸ ਮੇਰੇ ਉੱਤੇ ਪਵਾ ਦਿਓ ਭਰਾਵੋ ਕੋਈ ਗੱਲ ਨਹੀਂ ਮੈਂ ਆਪ ਹੀ ਭੁਗਤ ਲੂੰਗਾ 5-7 ਸਾਲ ਲੈ ਰਿਹਾ ਆਊਂਗਾ ਇਸ ਕਰਕੇ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਉਹਨਾਂ ਬੇਅਦਬੀ ਕਰਨ ਵਾਲਿਆਂ ਨੂੰ ਵੀ ਤੇ ਕਰਾਉਣ ਵਾਲਿਆਂ ਨੂੰ ਬਾਜ ਆ ਜਾਓ ਨਿਹੰਗ ਸਿੰਘ ਜੱਗ ਜਿਹੜਾ ਕੋਈ ਇਹੋ ਜਿਹੀ ਬੇਅਦਬੀ ਕਰਦਾ ਹੈ ਇੱਕ ਦੋ ਵੱਢ ਕੇ ਉੱਥੇ ਰੱਖ ਦਿਓ ਮੁੜ ਕੇ ਜੇ ਕੋਈ ਬੇਅਦਬੀ ਦਾ ਨਾਂ ਵੀ ਲੈ ਗਿਆ ਤਾਂ ਗੁਰਮੁਖ ਪਰ ਨੀਵੇਂ ਥਾਵੇਂ ਕਢਾ ਦਿਓ ਇਸ ਕਰਕੇ ਸਾਨੂੰ ਸਖ਼ਤ ਸਟੈਂਡ ਲੈਣੇ ਪੈਣਗੇ ਅਸੀਂ ਸੰਯੁਕਤ ਮੋਰਚੇ ਦੇ ਨਾਲ ਹੈ ਤੁਸੀਂ ਪ੍ਰੋਗਰਾਮ ਦਿਓ ਗੁਰਨਾਮ ਸਿੰਘ ਜੀ ਚੰਡੂਨੀ ਜਿਹੜੇ ਸਾਡੇ ਮੋਰਚੇ ਦੇ ਵਿੱਚ ਸ਼ਾਮਿਲ ਹਨ ਬਹੁਤ ਵਧੀਆ ਚੜ੍ਹਦੀ ਕਲਾ ਦੇ ਨਾਲ ਕੰਮ ਕਰ ਰਹੇ ਨੇ ਅਸੀਂ ਹਿੱਕ ਠੋਕ ਕੇ ਇਹਨਾਂ ਦੇ ਨਾਲ ਖੜ੍ਹੇ ਹੈ ਲੱਖੇ ਸਿਧਾਣੇ ਦੇ ਨਾਲ ਖੜ੍ਹੇ ਹੈ ਹੋਰ ਜਿਹੜਾ ਕਿਸਾਨੀ ਦੀ ਗੱਲ ਕਰਦਾ ਹੈ ਅਸੀਂ ਉਹਦੇ ਨਾਲ ਖੜ੍ਹੇ ਹੈ ਮੂਹਰੇ ਹੋ ਕੇ ਮਰਨ ਨੂੰ ਵੀ ਤਿਆਰ ਹਾਂ ਸ਼ਹੀਦ ਹੋਣ ਨੂੰ ਵੀ ਤਿਆਰ ਹਾਂ ਪਰ ਇਹ ਮੋਰਚੇ ਦਾ ਸਾਨੂੰ ਹੱਲ ਛੇਤੀ ਤੋਂ ਛੇਤੀ ਚਾਹੀਦਾ ਉਸ ਤੋਂ ਬਾਅਦ ਅਸੀਂ ਹੋਰ ਵੀ ਸਿਆਸਤਾਂ ਬਦਲਣੀਆਂ ਨੇ ਅਸੀਂ ਪ੍ਰਧਾਨ ਮੰਤਰੀ ਦੀ ਕੁਰਸੀ ਦੇ ਉੱਤੇ ਕਿਸਾਨਾਂ ਨੂੰ ਦੇਖਣਾ ਚਾਹੁੰਦੇ ਹਾਂ ਅਸੀਂ ਗ੍ਰਹਿ ਮੰਤਰੀ ਮਜ਼ਦੂਰਾਂ ਨੂੰ ਦੇਖਣਾ ਚਾਹੁੰਦੇ ਹਾਂ ਅਸੀਂ ਪੰਜਾਬ ਦਾ ਮੁੱਖ ਮੰਤਰੀ ਕਿਸਾਨ ਦੇਖਣਾ ਚਾਹੁੰਦੇ ਹਾਂ ਇਹਨਾਂ ਤੋਂ ਖਹਿੜਾ ਛਡਾ ਲਓ ਬਾਦਲਾਂ ਤੋਂ ਕਾਂਗਰਸ ਤੋਂ ਆਪ ਵਾਲਿਆਂ ਤੋਂ ਇਹਨਾਂ ਦੇ ਪੱਲੇ ਦਲੇ ਕੱਖ ਨਹੀਂ ਇਹ ਤੁਹਾਨੂੰ ਲੁੱਟ ਕੇ ਖਾ ਗਏ ਇਸ ਕਰਕੇ ਭਰਾਵੋ ਹੱਥ ਬੰਨ ਕੇ ਬੇਨਤੀ ਹੈ ਆਓ ਜਿਹੜੇ ਅਜੇ ਤੱਕ ਉੱਥੇ ਨਹੀਂ ਪਹੁੰਚੇ ਉਹ ਕਿਸਾਨ ਮੋਰਚੇ ਦੇ ਵਿੱਚ ਸ਼ਮੂਲੀਅਤ ਕਰਿਆ ਕਰੋ ਮੈਂ ਬੇਨਤੀ ਕਰਨਾ ਚਾਹੁੰਦਾ ਜਾਂ ਤਾਂ ਬਾਬੇ ਨੂੰ ਟਾਈਮ ਨਾ ਦਿਆ ਕਰੋ ਫਿਰ ਨਹੀਂ ਚੁੱਪ ਕਰਕੇ 2 ਮਿੰਟ ਖੜ੍ਹ ਜਾ ਕਰੋ ਗੁਰਮੁਖ ਇਸ ਕਰਕੇ ਬਲਬਲੇ ਬਹੁਤ ਨੇ ਤੁਹਾਡੇ ਪਹਿਲੀ ਵਾਰ ਦਰਸ਼ਨ ਕੀਤੇ ਨੇ ਜੇ ਕਿਸੇ ਦੀ ਸ਼ਾਨ ਖਿਲਾਫ ਬੋਲਿਆ ਗਿਆ ਹੋਵੇ ਮੈਂ ਖਿਮਾ ਦਾ ਜਾਚਕਾ ਅਸੀਂ ਉਹਨਾਂ ਚਿਰ ਨਹੀਂ ਮੁੜਦੇ ਜਿੰਨਾ ਚਿਰ ਉੱਥੋਂ ਅਸੀਂ ਇਹ 3 ਕਾਲੇ ਕਾਨੂੰਨ ਰੱਦ ਨਹੀਂ ਕਰਾ ਲੈਂਦੇ ਸਿੱਧੇ ਦਿੱਲੀ ਤੋਂ ਆਏ ਹਾਂ ਫਿਰ ਦਿੱਲੀ ਚੱਲੇ ਹੈ ਮੋਦੀ ਦੀ ਘੰਟੀ ਮਰੋੜਨ ਵਾਸਤੇ ਤੁਸੀਂ ਤਿਆਰ ਹੋ ਜਕਾਰੇ ਗਜਾਵੇ ਫਤਿਹ ਪਾਵੇ ਗੁਰੂ ਗ੍ਰੰਥ ਪੰਥ ਨੂੰ ਪਾਵੇ ਚੜ੍ਹਦੀ ਕਲਾ ਹੋ ਜਾਵੇ।
ਇਹ ਹੁਣ ਸੰਯੁਕਤ ਮੋਰਚੇ ਤੇ ਡਿਪੈਂਡ ਕਰਦਾ ਹੈ। ਮੋਰਚਾ ਅਸੀਂ 10 ਦਿਨਾਂ ਦੇ ਵਿੱਚ ਹੱਲ ਕਰਨਾ ਕਿ ਹੋਰ 10 ਮਹੀਨੇ ਲਹਾਉਣੇ ਆ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।